सत श्री अकाल बच्चो, पंजाबी दी क्लास में तुहाडा स्वागत है। हाँ बच्चो, अपना वनंगी बुक विच पार्ट फर्स्ट केड़ा चल रहा सी? जन्मदिन। केड़ा चल रहा सी? जन्मदिन। इहदा कि सविंदर सिंह उपल जी का लिखा है, लेखक ने जान पहचान तुहानू मैं करवाती सी। फिर हम जन्मदिन मूल पाठ पढ़ रहे हैं, तो देखो इहदा पाठ नंबर वन करवाता, इन्हें औखे शब्दों के अर्थ भी करवाते, अज करने आप टू, पाठ नंबर टू, पार्ट नंबर यानी कि नंबर वन पढ़ लिया, नंबर टू अज पढ़ते हैं। इन्हां स्कूलों में पढ़ाउण तो हर एक का दिल करता है, पर पढ़ा कोई कोई ही सकता है। क्यों? जे इन्हां स्कूलों दीआं मुछां दाढ़ी तों भी वड्डियां हुंदियां हन। भाव दाखला, वर्दी, खेडां दी फीस, खाण पीन दे पैसे आदि कुछ अजिहियां रकमां हन जिन्हां नूं देण नाल ही आम मनुख दा तक चुमर ही निकल जांदा है, भाव उह भर नहीं सकदा, कर्ज़ 'च दबै जांदा है। पर जुगल प्रसाद इरादे दा बड़ा पक्का सी, इस करके उस इधरों मंग तंग के बड़ी मुश्किल नाल इकट्ठे किते 40 रुपए देन वेले जरा चूं चाना कीती। मुंडे नूं स्कूल विच दाखला करा के वह बहुत खुश होया। वह अज वह माण नाल टुर रहा सी। वह सोचदा ज्योति एहो जेहे निखरे ते साफ वातावरण विच पढ़ के बहुत लायक बनेगा। आजाद भारत दा वह एक वड्डा ते चंगा अफसर बन जाएगा। साढ़े उठ रहे भारत नूं अजिहे अफसरां दी सख्त लोड़ है। साढ़े भारत लई ज्योति जोत बन के विखा देगा। ज्योति जिथे लायक सी उथे सोहना भी पुज के सी। उस दी उस्तानी साफ ते चिट्टे कपड़ियां विच चमके, उस दे रूप सुंदर नक्शा नूं वेख के प्यार किते बिना ना रह सकदी। ओह उस दा उचेचा ध्यान रखदी, उचेचे नहीं कि विशेष। महीने पिछों जदों उस दा इम्तिहान होया तां ज्योति सारे जमातियां तों हर गल विच अग्गे सी। उस दी प्रिंसीपल ने रिपोर्ट विच खुशी प्रगट करन दे नाल नाल जुगल प्रसाद नूं अजिहे काबल ते लायक सपुत्र दा प्यो होण उत्ते वधाई कली। ठीक है, हुण इसे पैराग्राफ दे आपां शब्द अर्थ पढ़दे हाँ। औखे शब्दां दा अर्थ यानी कि शब्द अर्थ। दाढ़ी नालों मुछां वड्डियां होनियां, मूल नालों ब्याज ज़्यादा होना, रकम रुपया पैसा धन, कचुमर निकलना बहुत बुरी हालत होना, इरादा इच्छा मर्जी, मंग तंग के चूं चाना कीती, ना नुकरना कीती, वातावरण माहौल आला दुआला, लायक सियाना काबिल, नक्श नैन नक्श शकल सूरत, काबल लायक तजर्बेकार। हुण तां जुगल प्रसाद अपने वर्गा खुशकिस्मत प्यो किसी नूं समझदा ही नहीं सी। दफ्तर विच ओह अपने क्लर्क साथियां नाल ज्योति दी लियाकत बारे गल्लां बड़े माण नाल करदा अते घर विच ओह बाकी दे धीआं पुत्तरां नूं ज्योति वर्गा लायक बनन दी प्रेरणा दिंदा रहिंदा। देवकी नूं कई कई वारी कहिंदा, मैं कहिंदा नहीं सी हुंदा कि ज्योति सारे खानदान दा नां रोशन करेगा। इह गल सुन के उस दी पत्नी देवकी भी अपने आप उत्ते दिल विच इस गल कारण माण करदी कि आखिर इहो जिहा लायक चन्न पुत्त जम्मिया तां मैं ही है ना। हालां 6 महीने ही लंघे सन किक दिन ज्योति प्रिंसीपल दी इक चिट्ठी लियाया। जुगल प्रसाद उस नूं पढ़दिया ही खिड़ पुड़ गया। मैं कहा, सुनिए ज्योति दी माँ ए वेखो, ते ओ ज्योति नूं चुक के रसोई विच लै गया। ओ ज्योति नूं प्यार ते प्यार देई जा रहा सी, जिवें उसने अज प्यार देन दा रिकॉर्ड तोड़ के ही रख देना होवे। ते ज्योति विचारा हैरान परेशान प्यो दे
ਮੂੰਹ ਵੱਲ ਹੀ ਦੇਖੀ ਜਾ ਰਿਹਾ ਸੀ। ਮੈਂ ਕਿਹਾ, ਜੀ ਗੱਲ ਤਾਂ ਦੱਸੋ, ਇਤਨੇ ਖੁਸ਼ ਕਿਸ ਗੱਲ ਪਏ ਹੁੰਦੇ ਹੋ? ਦੇਵਕੀ ਵੀ ਗੱਲ ਜਾਣ ਕੇ ਇਸ ਖੁਸ਼ੀ ਵਿੱਚ ਛੇਤੀ ਤੋਂ ਛੇਤੀ ਸ਼ਾਮਿਲ ਹੋਣ ਲਈ ਉਤਾਵਲੀ ਹੋ ਰਹੀ ਸੀ। ਚੱਲ ਕਮਰੇ ਵਿੱਚ ਚੱਲ, ਇਹ ਗੱਲ ਜ਼ਰਾ ਆਰਾਮ ਨਾਲ ਦੱਸਣ ਵਾਲੀ ਹੈ। ਅਤੇ ਜੁਗਲ ਪ੍ਰਸਾਦ ਜੋਤੀ ਨੂੰ ਉਸੇ ਤਰ੍ਹਾਂ ਚੁੱਕ ਕੇ ਕਮਰੇ ਵਿੱਚ ਆ ਗਿਆ। ਦੇਵਕੀ ਵੀ ਖੁਸ਼ੀ ਲਈ ਤਿਆਰ ਹੁੰਦੀ ਹੋਈ ਉਤਾਵਲੀ ਪਤੀ ਦੇ ਪਿੱਛੇ ਕਮਰੇ ਵਿੱਚ ਆ ਗਈ। ਜ਼ਰਾ ਮੰਜੇ 'ਤੇ ਬੈਠ ਜਾ, ਜੁਗਲ ਪ੍ਰਸਾਦ ਮੁਸਕਰਾਇਆ ਅਤੇ ਕੁਰਸੀ ਉੱਤੇ ਬੈਠ ਕੇ ਆਈ ਚਿੱਠੀ ਜੁਗਲ ਦੇਵਕੀ ਵੀ ਖੁਸ਼ੀ ਲਈ ਤਿਆਰ ਹੁੰਦੀ ਹੋਈ ਉਤਾਵਲੀ ਪਤੀ ਦੇ ਪਿੱਛੇ ਕਮਰੇ ਵਿੱਚ ਆ ਗਈ। ਜ਼ਰਾ ਮੰਜੇ 'ਤੇ ਬੈਠ ਜਾ, ਜੁਗਲ ਪ੍ਰਸਾਦ ਮੁਸਕਰਾਇਆ ਅਤੇ ਕੁਰਸੀ ਉੱਤੇ ਬੈਠ ਕੇ ਆਈ ਚਿੱਠੀ ਨੂੰ ਫਿਰ ਪੜ੍ਹਨ ਲਈ ਐਨਕ ਨੂੰ ਨੱਕ ਉੱਤੇ ਠੀਕ ਜਮਾਉਣ ਲੱਗ ਪਿਆ। ਇੱਕ ਅੱਧ ਮਿੰਟ ਲਈ ਉਹ ਅੰਗਰੇਜ਼ੀ ਵਿੱਚ ਲਿਖੀ ਚਿੱਠੀ ਨੂੰ ਫਿਰ ਪੜ੍ਹਦਾ ਰਿਹਾ ਤਾਂ ਜੋ ਉਹ ਸਾਰੀ ਦੀ ਸਾਰੀ ਖੁਸ਼ਖਬਰੀ ਨੂੰ ਆਪਣੇ ਜੀਵਨ ਸਾਥਣ ਨਾਲ ਸਾਂਝੀ ਕਰ ਸਕੇ। ਦੱਸੋ ਵੀ ਨਾ, ਇਹ ਦੇਵਕੀ ਨੇ ਇੰਜ ਮੁਸਕਰਾਉਂਦਿਆਂ ਆਖਿਆ ਜਿਵੇਂ ਉਸ ਤੋਂ ਹੋਰ ਉਡੀਕਣਾ ਅਸਹਿ ਹੋ ਰਿਹਾ ਸੀ। ਔਖੇ ਸ਼ਬਦਾਂ ਦੇ ਅਰਥ, ਉਤਾਵਲੀ, ਕਾਹਲੇ ਸੁਭਾਅ ਵਾਲੀ, ਛੇਤੀ ਕਰਨ ਵਾਲੀ, ਖੁਸ਼ਖਬਰੀ, ਖੁਸ਼ੀ ਦੇਣ ਵਾਲੀ, ਖਬਰ, ਸ਼ੁਭ ਸਮਾਚਾਰ, ਚੰਗੀ ਖਬਰ, ਜੀਵਨ ਸਾਥਣ, ਪਤਨੀ, ਅਸਹਿ ਜੋ ਸਹਾਰਿਆ ਨਾ ਜਾ ਸਕੇ। ਨੰਬਰ 5, 1, 2, 3, 4 ਪੜ੍ਹ ਲਿਆ, ਹੁਣ ਪੜ੍ਹਦੇ ਹਾਂ 5 ਨੰਬਰ। ਲੈ ਸੁਣ, ਅਤੇ ਫਿਰ ਉਸ ਐਨਕ ਉੱਚੀ ਕਰਕੇ ਹੌਲੀ ਹੌਲੀ ਦੇਵਕੀ ਨੂੰ ਸਮਝਾਉਂਦਿਆਂ ਕਿਹਾ, ਐਤਵਾਰ ਨੂੰ ਜੋਤੀ ਦੇ ਪ੍ਰਿੰਸੀਪਲ ਨੇ ਲਿਖਿਆ ਹੈ ਕਿ ਇਸ ਪ੍ਰਾਂਤ ਦੇ ਪ੍ਰਸਿੱਧ ਮੰਤਰੀ ਸ਼੍ਰੀ ਜਵਾਲਾ ਪ੍ਰਸਾਦ ਦਾ ਜਨਮ ਦਿਨ ਇੱਥੇ ਦੀ ਨਾਗਰਿਕ ਸਭਾ ਵੱਲੋਂ ਮਨਾਇਆ ਜਾ ਰਿਹਾ ਹੈ। ਸ਼ਹਿਰ ਦੇ 94 ਸਕੂਲਾਂ ਦੇ 2 ਲਾਇਕ ਵਿਦਿਆਰਥੀਆਂ ਨੂੰ ਇਸ ਮੌਕੇ ਉੱਤੇ ਮੰਤਰੀ ਜੀ ਮਿਲਣਾ ਪਸੰਦ ਕਰਨਗੇ। ਕਿ ਜੇ KG ਜਮਾਤ ਵਿੱਚੋਂ ਸਾਡੇ ਜੋਤੀ ਨੂੰ ਚੁਣਿਆ ਗਿਆ ਹੈ, ਇਹ ਉਹਨਾਂ ਨੂੰ ਹਾਰ ਪਾਵੇਗਾ। ਕਿੰਨਾ ਖੁਸ਼ ਹੋ ਰਿਹਾ ਆਪਣੇ ਬੇਟੇ ਦੀ ਸੁਣ ਕੇ। ਇਹ ਸੁਣਦਿਆਂ ਸਾਰ ਦੇਵਕੀ ਨੇ ਉੱਠ ਕੇ ਜੋਤੀ ਨੂੰ ਆਪਣੀ ਗੋਦ ਵਿੱਚ ਲੈ ਲਿਆ। ਦੇਵਕੀ ਨੇ ਜੋਤੀ ਨੂੰ ਆਪਣੀ ਗੋਦ ਵਿੱਚ ਲੈ ਲਿਆ। ਫਿਰ ਮੇਰਾ ਲਾਲ ਜਾਵੇਗਾ, ਐਡੇ ਵੱਡੇ ਮੰਤਰੀ ਕੋਲ ਮੈਂ ਸਦਕੇ ਜਾਵਾਂ। ਫਿਰ ਘੁੱਟ ਕੇ ਜੋਤੀ ਨੂੰ ਛਾਤੀ ਨਾਲ ਲਾ ਲਿਆ। ਦੇਵਕੀ ਦਾ ਚਿਹਰਾ ਉਸ ਵੇਲੇ ਕਿਸੇ ਤੇਜਸਵੀ ਦੇ ਚਿਹਰੇ ਨਾਲੋਂ ਘੱਟ ਨਹੀਂ ਵਿਸੀ ਚਮਕ ਰਿਹਾ। ਪਤਨੀ ਨੂੰ ਖੁਸ਼ ਹੁੰਦਿਆਂ ਵੇਖ ਕੇ ਜੁਗਲ ਪ੍ਰਸਾਦ ਹੋਰ ਗਦਗਦ ਹੋ ਗਿਆ। ਜੋਤੀ ਨੂੰ ਅੱਜ ਉਸਦੀ ਗੱਲ ਰੱਖ ਵਿਖਾਈ ਸੀ। ਫਿਰ ਉਸਦੇ ਅੱਖਾਂ ਮੀਟ ਲਈਆਂ ਤਾਂ ਜੋ ਉਹ ਸਾਰੀ ਖੁਸ਼ੀ ਆਪਣੇ ਅੰਦਰ ਸਿੰਜਰ ਲਈ। ਔਖੇ ਸ਼ਬਦਾਂ ਦੇ ਅਰਥ, 94 ਚੁਣੇ ਗਏ, ਸਦਕੇ ਜਾਣਾ, ਕੁਰਬਾਨ ਜਾਣਾ, ਤੇਜਸਵੀ, ਪ੍ਰਤਾਪੀ, ਰੋਹਬ ਵਾਲਾ, ਤੇਜ ਵਾਲਾ, ਗਦਗਦ ਹੋਣਾ, ਬਹੁਤ ਖੁਸ਼ ਹੋਣਾ, ਸਿਜਰੇ ਹੋਏ, ਰਚਾ ਲਏ। 6 ਨੰਬਰ 6 ਪਰ ਝੱਟ ਹੀ ਅੱਖਾਂ ਖੋਲ੍ਹ ਕੇ ਉਸਨੇ ਦੇਵਕੀ ਨੂੰ ਆਖਿਆ, ਹਾਂ ਸੱਚ, ਮੈਂ ਇਹ ਤਾਂ ਤੈਨੂੰ ਦੱਸਣਾ ਭੁੱਲ ਗਿਆ ਕਿ ਜੋਤੀ ਲਈ ਕੁਝ ਖਾਸ ਤਰ੍ਹਾਂ ਦੇ ਕੱਪੜੇ ਤਿਆਰ ਕਰਨੇ ਨੇ ਉੱਥੇ ਪਾ ਕੇ ਜਾਣ ਲਈ। ਫਿਰ ਐਨਕ ਠੀਕ ਕਰਕੇ ਚਿੱਠੀ ਨੂੰ ਪੜ੍ਹਦਿਆਂ ਹੀ ਆਖਦਾ ਗਿਆ, ਚਿੱਟੀ ਕਮੀਜ਼, ਚਿੱਟੀ ਨਿੱਕਰ, ਚਿੱਟੀਆਂ ਜੁਰਾਬਾਂ ਅਤੇ ਇੱਕ ਸੁਨਹਿਰੀ ਹਾਰ। ਇਹਨਾਂ ਚੀਜ਼ਾਂ ਦੇ ਨਾਂ ਸੁਣਦਿਆਂ ਹੀ ਦੇਵਕੀ ਦੀ ਖੁਸ਼ੀ ਕਾਫੂਰ ਹੋ ਗਈ। ਉਸਦੇ ਮੂੰਹ ਉੱਤੇ ਆ ਰਿਹਾ ਖਿੜਾਓ ਉੱਥੇ ਹੀ ਰੁਕ ਗਿਆ ਅਤੇ ਫਿਰ ਹੌਲੀ ਹੌਲੀ ਖਿੜਾਓ ਦੀ ਥਾਂ ਚਿੰਤਾ, ਦੁੱਖ ਅਤੇ ਕਲੇਸ਼ ਨੇ ਮਲ ਲਈ। ਉਸ ਇੰਝ ਅਨੁਭਵ ਕੀਤਾ ਜਿਵੇਂ ਕਿ ਉਹ ਖੇੜੇ ਦੇ ਮਹਿਲ ਨੂੰ ਦੂਰੋਂ ਵੇਖ ਕੇ ਖੁਸ਼ ਹੋ ਰਹੀ ਸੀ। ਅਤੇ ਜਿਉਂ ਹੀ ਉਸਨੇ ਖੁਸ਼ੀ ਖੁਸ਼ੀ ਉਸਦੇ ਅੰਦਰ ਪੈਰ ਕਰਨ ਲਈ ਚੁੱਕਿਆ ਤਾਂ ਕਿਸੇ ਨੇ ਅਚਾਨਕ ਹੀ ਖੇੜ ਦੇ ਮਹਿਲ ਦਾ ਦਰਵਾਜ਼ਾ ਹੀ ਬੰਦ ਕਰ ਦਿੱਤਾ। ਕੀ ਗੱਲ ਹੈ, ਉਦਾਸ ਹੋ ਗਈ? ਜੁਗਲ ਪ੍ਰਸਾਦ ਨੂੰ ਇਸ ਖੁਸ਼ੀ ਦੀ ਘੜੀ ਸਮੇਂ
ਉਸ ਦਾ ਬਿਲ ਬਤੌਰੀ ਵਰਗਾ ਬਿਲ ਬਤੌਰੀ ਵਰਗਾ ਮੂੰਹ ਜ਼ਰਾ ਨਾ ਪਾਇਆ। ਔਖੇ ਸ਼ਬਦਾਂ ਦਾ ਅਰਥ ਐਸੇ ਪੈਰਾਗ੍ਰਾਫ ਦੇ, ਖੁਸ਼ੀ ਕਾਫੂਰ ਹੋ ਗਈ, ਖੁਸ਼ੀ ਉੱਡ ਗਈ, ਖੇੜਾ ਖੁਸ਼ੀ ਆਨੰਦ, ਕਲੇਸ਼ ਲੜਾਈ ਝਗੜੇ, ਕਸ਼ਟ ਬਿਲ ਬਤੌਰਾ ਉੱਲੂ ਦੀ ਨਸਲ ਦਾ ਇੱਕ ਪੰਛੀ ਬੇਵਕੂਫ, ਬਿਲ ਬਤੌਰੀ ਬਿਲ ਬਤੌਕਾ, ਬਿਲ ਬਤੌਰੀ ਬਿਲ ਬਤੌਕ ਬਿਲ ਬਤੌਰਾ ਦਾ ਇਸਤਰੀ ਲਿੰਗ ਨਾ ਪਾਇਆ, ਚੰਗਾ ਨਾ ਲੱਗਣਾ। ਠੀਕ ਹੈ, ਪ੍ਰਸ਼ਨ ਨੰਬਰ ਕੋਈ ਪਾਰਟ ਨੰਬਰ 6 ਤੱਕ ਕਰਵਾ ਤਾ ਤੁਹਾਨੂੰ ਜਨਮ ਦਿਨ, ਅਤੇ ਇਹ ਕੱਲ੍ਹ ਆਪਾਂ ਕਰਾਂਗੇ ਨੰਬਰ 7। ਪਾਠ ਨੂੰ ਤੁਸੀਂ ਵੀ ਚੰਗੀ ਤਰ੍ਹਾਂ ਰੀਡ ਕਰਦੇ ਰਹੋ। ਧੰਨਵਾਦ।